ਬਾਬੇ ਬੁੱਲੇ ਸ਼ਾਹ ਜਿਨ੍ਹਾਂ ਨੇ ਸੂਫੀ ਰੰਗ ਬੜਾ ਕਮਾਲ ਲਿਖਿਆ, ਬੜੀਆਂ ਡੂੰਘੀਆਂ ਜੜ੍ਹਾਂ ਵਾਲੀਆਂ ਚੀਜ਼ਾਂ ਲਿਖੀਆਂ ਉਹਨਾਂ ਨੇ, ਉਹ ਆਪਣੇ ਗੁਰੂ ਨਾਲ, ਗੁਰੂ ਜੀ ਬਾਬੇ ਬੁੱਲੇ ਸ਼ਾਹ ਦੇ ਗੁਰੂ ਗੁੱਸੇ ਹੋ ਗਏ। ਕੌਣ ਸੀ? ਸ਼ਾਹ ਅਨਾਇਤ ਅਲੀ ਸਾਹਿਬ, ਧਿਆਨ ਦਿਓ ਭੈਣੋ। ਗੁਰੂ ਗੁੱਸੇ ਹੋ ਗਏ। ਬਾਬੇ ਬੁੱਲੇ ਸ਼ਾਹ ਨੇ ਕਿਸੇ ਸਿਆਣੇ ਬੰਦੇ ਨੂੰ ਪੁੱਛਿਆ, ਕਹਿੰਦਾ ਜੀ ਮੇਰਾ ਗੁਰੂ ਗੁੱਸੇ ਹੋ ਗਿਆ। ਉਹ ਕਹਿੰਦਾ ਬਹੁਤ, ਇਹ ਹੋਣਾ ਨਹੀਂ ਸੀ ਚਾਹੀਦਾ। ਗੁਰੂ ਨੂੰ ਤਾਂ ਹਮੇਸ਼ਾ ਹੀ ਖੁਸ਼ ਰੱਖੀਦਾ ਹੁੰਦਾ ਕਿ ਉਹਨਾਂ ਨੇ ਤਾਂ ਡੁੱਬਦੀਆਂ ਬੇੜੀਆਂ ਪਾਰ ਲਾਉਣੀਆਂ ਹੁੰਦੀਆਂ। ਬਾਬਾ ਬੁੱਲੇ ਸ਼ਾਹ ਕਹਿੰਦਾ ਹੁਣ ਮਨਾਇਆ ਕਿਵੇਂ ਜਾਊਗਾ ਗੁਰੂ? ਉਹ ਕਹਿੰਦਾ ਬਾਈ ਤੈਨੂੰ ਪਹਿਲਾਂ ਨੱਚਣਾ ਸਿੱਖਣਾ ਪੈਣਾ, ਫਿਰ ਪੈਰਾਂ ਦੇ ਵਿੱਚ ਝਾਂਜਰਾਂ ਪਾਉਣੀਆਂ ਪੈਣੀਆਂ। ਬਾਬਾ ਜੀ ਕਹਿੰਦੇ ਫਿਰ ਗੁਰੂ ਮੰਨ ਜਾਏਗਾ? ਕਹਿੰਦਾ ਬਿਲਕੁਲ ਮੰਨ ਜਾਏਗਾ। ਜੇ ਅੱਜ ਕੱਲ੍ਹ ਦੇ ਕਿਸੇ ਬੰਦੇ ਨੂੰ ਕਹਿ ਦਿਓ ਵੀ ਗੁਰੂ ਦੀ ਖਾਤਰ ਪੈਰਾਂ 'ਚ ਝਾਂਜਰਾਂ ਪਾ ਲੈ, ਨੱਚਣਾ ਸਿੱਖ ਲੈ, ਉਹ ਆਖੇਗਾ ਗੁਰੂ ਹੀ ਹੋਰ ਬਣਾ ਲੂੰਗੇ, ਪਰ ਇਹ ਕੰਮ ਨਹੀਂ ਹੋਣਾ। ਬਾਬੇ ਬੁੱਲੇ ਸ਼ਾਹ ਨੂੰ ਵੱਖਰੀ ਕਚਹਿਰੀ ਇਸ਼ਕ ਦੀ, ਕਰਦਾ ਕਿਸੇ ਦਾ ਪੱਖ ਨਹੀਂ, ਕੁੱਲੀ ਵਿੱਚ ਛੱਡਦਾ ਕੱਖ ਨਹੀਂ, ਰੱਖਦਾ ਅਕਲ ਨਾਲ ਵਹਿ ਰਹੇ, ਕੁੱਤਿਆਂ ਦੇ ਚੁੰਮਦਾ ਪੈ ਰਹੇ, ਉਹ ਚਮੜਾ ਲਹਾਇਆ ਇਸ਼ਕ ਨੇ, ਫਿਰ ਬਾਬਾ ਬੁੱਲਾ ਨਚਾਇਆ ਇਸ਼ਕ। ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ, ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ, ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ, ਮੈਨੂੰ ਭੁੱਲ ਗਏ ਸੋਹਰੇ ਪੇਕੇ, ਭੁੱਲ ਗਏ ਸੋਹਰੇ ਪੇਕੇ, ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ, ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ, ਭੁੱਲ ਗਏ ਸੋਹਰੇ ਪੇਕੇ। ਉਹ ਸੋਹਣਿਆ ਸੱਜਣਾ ਗੱਲ ਨਾਲ ਲਾ ਲੈ, ਕਮਲੀ
ਰੂਪ ਵਟਾਉਣਾ ਪੈਂਦਾ ਏ, ਰੂਪ ਵਟਾਉਣਾ ਪੈਂਦਾ ਏ, ਉਹ ਜਿਸ ਰੂਪ ਚ ਰਾਜ਼ੀ ਯਾਰ ਹੋਵੇ ਉਹ ਰੂਪ ਵਟਾਉਣਾ ਪੈਂਦਾ ਏ, ਉਹ ਰੂਪ ਵਟਾਉਣਾ ਪੈਂਦਾ ਏ। ਉਹ ਕੈਸੀ ਲੱਗੀ ਨਜ਼ਰ ਜ਼ਮਾਨੇ ਦੀ, ਅਸੀਂ ਮਿਲਣ ਤੋਂ ਪਹਿਲਾਂ ਵਿਛੜ ਗਏ, ਉਹ ਕੈਸੀ ਲੱਗੀ ਨਜ਼ਰ ਅਸੀਂ ਮਿਲਣ ਤੋਂ ਪਹਿਲਾਂ ਅਸੀਂ ਮਿਲਣ ਤੋਂ ਪਹਿਲਾਂ ਉਹ ਲੋਕੀ ਬਸ ਕੇ ਉਜੜ ਦੁਨੀਆ ਤੇ, ਬਾਜੀ ਮੇਰਾ ਵੀ।